जागदा तू रात आप रहे बैरबी दे इस लॉज दे विच ते इहो जिहियां थावां अपने अर्गियां लई रहायशगाह सोहणी बन जांदी है सस्ती बन जांदी है। अच्छा बैरबी है जिहड़ा ये हद ते आ आसाम मिजोरम दे जिहड़े आ पिछे दरख्त ने यह हो सकता आसाम दे विच हुण क्योंकि ये लीक जी बिल्कुल कोल दी टपदी आ। इत्थों आपां जावांगे 30 किलोमीटर जैमुअंग ते जैमुअंग तों इक वड्डी रोड आ जिहड़ी आइजल तों जांदी है सीधी पाणी सागर नूं। ओह रोड आ आइजल तों तां नहीं आए क्योंकि उत्थे टुट्टी हुई सी, अगे दसदे आ वी रोड साफ आ बणी हुई आ। तो इतों 57 किलोमीटर दूर जाके दमशेरे नाँ की जगह तो आप त्रिपुरा के दाखिल हो जाएंगे। त्रिपुरा अपने सफ़र की 6वीं स्टेट होगी। तो हुण करदे आ सफ़र शुरू, डन। इनू कहिंदे आ किकरी अंडे देना, एक आओ लौकी जांदा ते एक आओ बैठा। किवें हो जमी? सैलेंट हो गए आ, पींग झुटी जांदा जवाक। इत्थे मिलन वाले लोग पुछदे आ थैंक्स अ लॉट, थैंक यू। की पुछा दे भाई? तुसीं की करदे हो, कित्थों आए हो? हां मैं आई एम फ्रॉम पंजाब, आई एम साइकलिंग इन नॉर्थ ईस्ट। ते सुन कि आई एम ट्रैवलर। क्या बात है, नॉर्थ ईस्ट क्या बात है भाजी। अंग्रेजी नाल तां तुसीं बस दिल गुरदा फेफड़े सारा कुछ जित लिया है। गया पंज मिनट वाला काम अपना। आ भाई हुणी इत्थे टकरे आ, इत्थों दे रहण वाले आ, पुछ रहे आ सफर बारे किधरों आए क्यों। व्हाट्स योर नेम ब्रो? सी वनल जमा। ओके नाइस नेम। दसी मड़ा जा की ना नाइस नाइस तो करी जाना। सी वन जाका बैरबी जोलन वे। यस वी यस्टरडे स्टे हियर बैरबी इन टूरिस्ट लॉट। या आई सी इन टूरिस्ट लॉट। Tourist is situated in that Bairabi north side. Yes, yes, yes. How many kilometers you have journey? Around 1,000, more than 1,000. No, more than. More than 1,000 from Praksha. Bairabi is very far. Total, तो वह बंदा ने इस राह पाता जोड़ा गूगल मैप से बिंदियों वाला राह हों तुरके वाला वह यहोजे राह बेद टपदा वेख के वो दंदी ना बढ़ ले राह तो भेज था भाई अर्गिया ने। और बेड़िया खड़िया तो दरिया दरिया है तलावांग मिजोरम का व्डा दरिया है। सिगरट नोछी निक्की जी स्टेट आ, तो निक्की जी स्टेट का निक्का जहा दरिया है अपने पंजाब की कस्सी अर्गा दरिया। मैं लगता किले तो यह 9-10 मिनट लगते इन्ना क पानी है दरिया का, दरिया तलाबांग है ना। तो इतने कुछ बन रहा खाण पीन का समान भी है पर इन्हों का खाना पीना थोड़ा जहा माहौल सैट हों कम देव है कोई रहा बई चलीए जे चलना बई तो फिर आपां नूं उही पुल चढ़ना पऊगा इतों की जाके जिहड़ा वह राह सी ना जिहड़ी सड़क सीगी है ना वह इस पहाड़ के परले पासे दी आउणी सी। ये आपां नूं बड़ा घट पै गया हुण आपां छेती चल जावांगे ते ओह बेड़ी ते लोग पार जा रहे आ। दरा दरिया तलवांग दे पुल दे उत्ते पहुँच गए आपां। इधर वाहवा चढ़ाई सी चक्की दा चल भाई। आओ थले दरिया के उत्ते पुल पुल टप के आप जैमुअंग वल चले जावे जिधर 30 किलोमीटर इतों जैमुअंग राह के पिछों देव सिंह गलती कर लिया आप को लिया नहीं खाने अगे शायद आ पक्का था कुछ नहीं ऊठ वगू आप चर्बी खानी शुरू करा। चल ठीक है भाई। मिजोरम के एच आई वी एड्स के केस बहुत ज़्यादा और जिवें सामने बोर्ड लगा वा यहोजे बोर्ड सारे मिजोरम के लगे हुए एच आई वी का कारण एक तो नशा इतने सरिंजा की वरतों, दूजा कारण यह कि इतने लोग पढ़े लिखे ज़्यादा होने करके हरेक बंदा टैसट करा जो टैसट करा तो पॉजिटिव दर वध निकलती है। आम होर स्टेटा के बच्चे कराते घट आ। तो आप हम इतने वाई जंक्शन बन गया इधर न जाना आप जैमुअंग वल। जैमुअंग 26 किलोमीटर रह गया इतों इधर जाई जाने हूँ आप।
दुनिया का सब तो वड्डा परिवार आ जिहड़ा ओह भी मिजोरम दे विच रहिंदा किवें डिग पिया सी बच गया ओह ओहदा जिहड़ा पिंड सीगा खवांतांग पिंड सी ते ओह आइजल तो 60 किलोमीटर अगे सीगा पहला साडी रह बनी सी भी जाके आवांगे उस परिवार कोले पर बाद दे विच पता लगा भी जिहड़ा परिवार का मुखी सी जिहदियां 39 घर वालियां सी जनानियां सी जिहदियां ओहदी मौत हो गई बंदे दी पिछले साल ओहदा 181 जणां दा परिवार आ हना देव चौल बनते 80 मुर्गे बीबीसी वाले ने रिपोर्टिंग की भारी माड़े मैरिज पैलेस जिता वड्डी गल बात होस्टल टाइप गल बात चलो चला गया ते हुण आपां जैमुअंग दे वल जाई जाने आ संघना जंगला कोई इत्थे बंदा नहीं टक्करदा सानू सिर फसी आ राह च जैमुअंग नूं जांदे राह ते इक मैं दिसी आ खेतां च जंगली जी मैं आ नाल कटरू भी है इहदों पहलां दुद्ध दा चुंग हटिया इह ते आपां हुण इहनां पहाड़ां दे विच जाई जाने आ इत्थों किन्ना रह गया देव 22 रह गया सच आ रोड आ ਬਿਰਲਾ ਬਿਰਲਾ ਵਹੀਕਲ ਜਿਹਾ ਟੱਕਰਦਾ ਇੱਕ ਅੱਧਾ ਜਿਹਾ ਬਾਈ ਉਹਦੇ ਖੇਤ ਨੇ ਉਹਦੇ ਬੰਦੇ ਬੈਠੇ ਖੇਤ ਚੱਲਦੇ ਇਹਨਾਂ ਦੇ ਮਜ਼ੋਰਮ ਲੋਕ ਜ਼ਿਆਦਾਤਰ ਖੇਤੀ ਕਰਦੇ ਆ ਹਾਂ ਬੰਦੇ ਫਿਰਦੇ ਖੇਤਾਂ ਚਲੋ ਖੇਤਾਂ ਚੱਲ ਕੇ ਵੇਹਣੇ ਵੇਖੀ ਕੁਛ ਕਰਦੇ ਹਾਂ ਇੱਧਰ ਪੱਧਰਾ ਵਾਹਣ ਹਨਾ ਪੱਧਰਾ ਵਾਹਣ ਸਾਰੇ ਤੇ ਘਰ ਵੀ ਹੈਗੇ ਵਿੱਚ ਆਪਾਂ ਚੱਲਦੇ ਆ ਚੱਲ ਬਾਈ ਨਾਲੇ ਕੋਈ ਮਾੜਾ ਮੋਟਾ ਕੁਝ ਮੰਗਲਾ ਖਾ ਪੀ ਲਾਂਗੇ ਭੁੱਖ ਲੱਗੀ ਆ ਆਹੋ ਹਨਾ ਮਿਜ਼ੋ ਚ ਮੰਗਾਂਗੇ ਫਿਰ ਆਪਾਂ ਮਿਜ਼ੋਰਮ ਦੇ ਇਹਨਾਂ ਖੇਤਾਂ ਚ ਆਏ ਆਪਾਂ ਤੇ ਇੱਥੇ ਪਰਿਵਾਰ ਆ ਜਿਹੜਾ ਇੱਥੇ ਕਿਸੇ ਨੂੰ ਹਿੰਦੀ ਵੀ ਨਹੀਂ ਆਉਂਦੀ ਅਤੇ ਅੰਗਰੇਜ਼ੀ ਵੀ ਨਹੀਂ ਆਉਂਦੀ ਤਾਂ ਕਰਕੇ ਚੁੱਪ ਆ ਕੰਮ ਅਤੇ ਉਹ ਸਾਹਮਣੇ ਬੋਰ ਕਰੀ ਜਾਂਦੇ ਆ ਬੋਰ ਕਰਨ ਵਾਲਾ ਮਾਹੌਲ ਆ ਅਤੇ ਆਹ ਜਿਹੜਾ ਆਹ ਇੱਕ ਆਲਾ ਹੈ ਉੱਚੇ ਥਾਂ 'ਤੇ ਅਤੇ ਮਿਜ਼ੋਰਮ ਦੇ ਵਿੱਚ ਸਿੰਚਾਈ ਦੇ ਸਾਧਨ ਬਹੁਤੇ ਨਹੀਂ ਹੈਗੇ ਕਿਉਂਕਿ ਇੱਥੇ ਪਾਣੀ ਪੂਣੀ ਲਾਉਣ ਦਾ ਸਾਧਨ ਨਹੀਂ ਹੈਗੇ ਕਾਰਨ ਇਹ ਵੀ ਦਰਿਆ ਵੀ 2 ਆ ਅਤੇ ਉਹ ਵੀ ਮਾੜੇ ਮੋਟੇ ਜਿਹੇ ਵਗਦੇ ਆ ਦੂਜੀ ਗੱਲ ਇੱਥੇ ਪਹਾੜਾਂ ਦੇ ਵਿੱਚ ਪਹਾੜਾਂ ਦੇ ਵਿੱਚ ਵੀ ਕੋਈ ਝਰਨੇ ਝੁਰਨੇ ਵਾਲਾ ਮਾਹੌਲ ਨਹੀਂ ਹੈਗਾ ਉਹ ਕੋਈ ਪਰਿਵਾਰ ਬੈਠਾ ਉੱਥੇ ਸਾਹਮਣੇ ਹਾਂ ਇੱਥੇ ਖੂਹ ਆ ਡੂੰਘਾ ਤਾਂ ਬਾਤਾ ਨਹੀਂ ਹੈਗਾ ਹੋ ਵੀ ਸਕਦਾ ਡੂੰਘਾ ਹੋਵੇ ਇੱਥੋਂ ਪਾਣੀ ਭਰ ਕੇ ਲਗਾਈ ਆ ਬੀਬੀ ਬਾਂਸ ਦੇ ਬਣੇ ਹੋਏ ਘਰ ਆ ਜਿਵੇਂ ਦੇ ਬਾਂਸ ਆਪਾਂ ਸਾਰੇ ਨੌਰਥ ਈਸਟ ਦੇ ਵਿੱਚ ਦੇਖਿਆ ਬੱਕਰੀਆਂ ਘਰ ਇੱਧਰ ਨੰਗ ਤੜੰਗੇ ਜਵਾਕ ਕੁੱਕੜ ਅਤੇ ਇੱਧਰ ਰਸੋਈ ਆ ਆਹ ਬਿੱਲੀ ਹੋ ਰਹੀਆਂ ਬਸ ਆਪਕਾ ਮਿਜ਼ੋਰਮ ਦੇਖਣੇ ਕੇ ਲਈ ਆਏ ਹਾਂ ਬਾਈ ਅਭੀ ਕੈਸੇ ਜਾਏਗਾ ਅਭੀ ਹਮ ਜਾਏਂਗੇ ਯਹਾਂ ਸੇ ਜਨਮ ਜੈਮੁਨ ਇੱਧਰ ਇਸ ਤਰਫ ਜਨਮ ਹਾਂ ਆਪ ਤਾਂ ਅੱਛੀ ਹਿੰਦੀ ਬੋਲ ਰਹੇ ਹੋ ਆਪ ਤਾਂ ਕਹਿੰਦੇ ਮਾਲੂਮ ਨਹੀਂ ਹਿੰਦੀ ਛਾਪਲ ਗਿਆ ਸੀ ਨਹੀਂ ਜ਼ਿਆਦਾ ਬਸ ਇਤਨੀ ਹਿੰਦੀ ਹਮੇ ਚਾਹੀਏ ਹਮਨੇ ਕਿਹੜਾ ਆਪਕਾ ਐਗਜ਼ਾਮ ਲੈਣਾ ਹਾਂ ਔਰ ਬੜੀਆ ਬੜੀਆ ਸਟੀਲ ਬੋਡੀ ਜਵਾਨ ਦੀ ਚਲੀਏ ਦੇ ਬਾਈ ਚਲੋ ਓਕੇ ਬਾਈ ਤ੍ਰਿਪੁਰਾ ਔਰ ਬੜੀਆ ਉਹ ਜਾਏਂਗੇ ਤ੍ਰਿਪੁਰਾ ਨੌਰਥ ਈਸਟ ਦੇ ਵਿੱਚ ਆ ਪਹਿਲਾ ਭੱਠਾ ਦੇਖਿਆ ਆਪਾਂ ਇਦੋਂ ਪਹਿਲਾਂ ਕੋਈ ਭੱਠਾ ਨਹੀਂ ਨਿਗਾਹ ਪਿਆ ਅਤੇ ਕੈਂਟਰਾਂ ਦੇ ਇੱਟਾਂ ਢੋਈ ਜਾਂਦੇ ਆ ਮਗਰ ਟੱਕਰੇ ਸੀ ਇੱਕ ਦੋ ਕੈਂਟਰ ਅਤੇ ਮਿੱਟੀ ਇੱਥੋਂ ਦੀ ਕੋਰ ਆ ਬਾਂਹ ਡਾਕਰ ਆ ਅਤੇ ਤਾਂ ਕਰਕੇ ਟੁੱਟ ਇੱਟ ਪਰ ਉਹ 2 ਨੰਬਰੀ ਜਿਹੀ ਆ ਪਿੱਲੀ ਜਿਹੀ ਬਾਹਲੀ ਕੱਢੀ ਬੈਠੇ ਆ ਇਹ ਅਤੇ ਭੱਠਾ ਵੀ ਮਿੰਨੀ ਭੱਠਾ ਜਾਂ ਚਿਮਨੀ ਛੋਟੀ ਹੈ ਇਹਦੀ ਐਜ਼ ਕੰਪੇਅਰ ਟੂ ਪੰਜਾਬ ਇਹ ਆ ਤਰਾਂਗ ਰਿਵਰ ਅਤੇ ਤਰਾਂਗ ਰਿਵਰ 'ਤੇ ਬਣਿਆ ਹੋਇਆ ਪੁਲ ਇੱਥੋਂ ਇੱਕ ਪਿੰਡ ਆਉਣਾ 4 ਕਿਲੋਮੀਟਰ ਅੱਗੇ ਉੱਥੋਂ ਸ਼ਾਇਦ ਕੁਛ ਖਾਣ ਪੀਣ ਨੂੰ ਮਿਲੇ ਉਹਨਾਂ ਚਿਰ ਆਪਣੇ ਕੋਲ ਹੈਗਾ ਮਿਜ਼ੋਰਮ ਦੀ ਧਰਤੀ 'ਤੇ ਪੰਜਾਬੀ ਤੜਕਾ ਜਾਂਦੇ ਜਾਂਦੇ ਆ ਭਰ ਗਏ ਰੇਤੇ ਨਾਲ ਅਤੇ ਇੱਧਰ ਖੇਤੀ ਆ ਕਾਸੇ ਦੀ ਇਹਨਾਂ ਦੇ ਨਾਂ ਨਹੀਂ ਆਉਂਦੇ ਯਾਰ ਪਤਾ ਨਹੀਂ ਸਜਾਵਟੀ ਜਿਹਾ ਬੂਟਾ ਇੱਕ ਨਾ ਗਲਾ ਜਾਮਣੀ ਜੇ ਫੁੱਲਾਂ ਵਾਲਾ ਕੁਛ ਬਰਸੀਮ ਵਰਗਾ ਇਹ ਸਾਰੇ ਕਿਤੇ ਬੀਜਿਆ ਵਾ ਇੱਧਰ ਅਗਲਾ ਪਿੰਡ ਇਹ ਆ ਸੇਖਾ ਬਥਲਰ 2 ਕਿਲੋਮੀਟਰ ਦੂਰ ਹੈ ਇੱਥੋਂ ਇੱਧਰ ਚੱਲਦੇ ਹਾਂ ਆਪਾਂ ਪਹੁੰਚੇ ਹੋਏ ਹਾਂ ਪਿੰਡ ਸੇਖਾ ਬਲਤਰ ਅਤੇ ਇੱਥੇ
होटल हटर वाला कोई सीन नहीं, इतने खाने पीने वाला चाह चू वाला भी टकरिया नहीं कोई, तो वह दुकान आते उतो बिस्कुट लेने कोई जूस जास मिल गया तो वह चकते हैं, तो आ इतों के न्याणे हैं। हैलो हाय यंकी है, एक कहो न्याणा शॉपिंग करना आया जिमें कि उम्मीद सी पिंड कुछ नहीं होर मिलया, तो आप समान ले लिया खाण पीन का अज का ब्रेकफास्ट ये नाल जे दो दे दो। हाँ थैंक यू, कितने पैसे हुए भाई साहब, हाउ मच? मिजो जी चलता काम। उनका क्या नाम है? ठीक है, हमें जो नाम थोड़ा लेने में दिक्कत है ना, समझ नहीं आती। तो ये वीर हुनी आजल तो ने इतने इन्हों चाचे का घर आते बाई हुनी आपके चाचे को आए हुए रहन लई, तो सानू बाहर टक्कर गए तो कहते भी आज थोड़ा चाह पिएगी, हूँ बाई को चाह पी रहे हैं, इतों जावे आप जैमुंग वाल, अगला रोड है ना टुटिया दस दे, चल फिर भी पहुँचा जरूर। इस इलाके सूर खाधे जाते हैं तो करके हरेक घर का आपो अपना एक निका जहा वाड़ा बनया हों सूर पालन का, जिमें शिकंजा जहा बनया हो सूर पालिया हो, कुछ सूर और निके वाड़े पाले हुए हैं जिमें अपने पंजाब बकरा पाल के बढ़ लेंगे, बस वो माहौल है ही जाता हवा गंढा दिता। उदो अगला पिंड चुवेल एक किलोमीटर रह गया है, प्रसाद भी है संघना वाला ना काम, बहुत संघना जंगल है इधर बांस, तो इतों 15 किलोमीटर रह गया जैमुंग, जितों आप मुख्य सड़क के उत्ते चढ़ा मेन रोड जी आइजल तो पानी सागर में जाती है त्रिपुरे वाल जाती है, जैमुंग तो बाद हाई रोड ही एक तरह की, हाँ उतो तक लिंक रोड पिंड देख लिया आप दो तीन, अगला भी पिंड ही चै बोल जा पर खड़ना नहीं टप्पा उतो चोवेल जीरो चोवेल पहुंच गए आप, सड़क इतने सारी अंडर कंस्ट्रक्शन आ उतराई आ, घर इतने बांस के बने हुए ने कच्चे घर आ, जिमें एक बीबी घर के मूहे बांस न कुछ काम करी जाती है। अगे सड़क बिल्कुल साफ मिल गई नवी बनी आ, वधिया लुक बजर पाया होया, कोई कमी पेशी नहीं आ रोड से, हुण सफर छेती नबेड़ लाँगे तो सौखा निबड़ जूगा। इतों रह गया 10 किलोमीटर रह गया इतों जैमुंग, वो सड़क तो बाद एक बारी फिर यहोजी रोड मिल गई आपां नूं, साइकिल सारे पास चीकां जिहा मारी जांदा, चीकां बजनियां ही वीरे तेरियां तेरे भी सारे नहीं गल। इन्हां खूबसूरत पहाड़ां दे विच नौजवान की पीण लगा है? नींबू पानी जगी है, नींबू पानी है वीरे, पर असी नींबू पानी नहीं पीते बई, असी बर्मा का प्रोडक्ट पीवांगे, बर्मा का म्यांमार एशिया इत्थे लिखा भी होगा, आ सी मैंडले का बनया होया है बर्मा का, आ बर्मिसी लिखी हुई है बर्मिस, क्या बात है, अंतरराष्ट्रीय समान खाते पीते मुंडे अजकल, अगे ना देव कनेडा कोई भूआ रही होंगी ना किसी की, वह चॉकलेट लैके आँदी होंगी वो उत्ते पढ़ते भी कितों की मैनुफैक्चरिंग है यदी बेहतरीन सब तो सोहना समय यह ठंड चाया जाए क्योंकि आसाम च गर्मी गर्मी रही है, जो आसाम च आप सफर शुरू किया जनवरी कलिया टी शर्टा सी, कला तवांग वाला इलाका है जिहड़ा बर्फबारी हुंदी आ, जे बर्फ देखनी है तो जनवरी फरवरी च जनवरी जां दसंबर च भी जाया जा सकता, जे आम उत्थे गुरद्वारा तीजी उदासी जाना चाहुंदे हो जां होर थां देखणा माधरी लेक पीटीएस लेक तां उहदे लई मार्च वाला महीना सही आ, क्योंकि गर्मी दे विच आ सारे इलाके दे सत्ते स्टेटां दे विच मीह पै के बुरे हाल हो जांदे आ, लैंडस्लाइडिंग हुंदी आ, हुमस वाली वज जांदी आ, ते मीह दे विच फिर तुरियाणियां दा सफर नहीं हुंदा साइकल ते,
ਤੇ ਆ ਸਿਆਲ ਦਾ ਮੌਕਾ ਇਹਨੂੰ ਘੁੰਮਣ ਲਈ ਬੈਸਟ ਆ। ਸੁੰਨੇ ਥਾਂ ਤੇ ਇੱਕ ਸੜਕ ਹੋਰ ਆ ਕੇ ਰਲਦੀ ਆ, ਇਹ ਆਉਂਦੀ ਆ ਸਿੱਧੀ ਹੰਗ ਵੱਲੋਂ। ਤੇ ਆਪਾਂ ਹੁਣ ਮਾਮਿਤ ਜ਼ਿਲ੍ਹੇ ਵਿੱਚ ਸਫ਼ਰ ਕਰੀ ਜਾਂਦੇ ਹਾਂ, ਮਿਜ਼ੋਰਮ ਦਾ ਮਾਮਿਤ। ਅਤੇ ਆਪਾਂ ਮੁੱਖ ਸੜਕ ਦੇ ਉੱਤੇ ਚੜ੍ਹਨ ਵਾਲੇ ਹਾਂ ਅਤੇ ਇੱਧਰ ਬਹੁਤ ਸੋਹਣੇ ਦਰਖਤ ਆ। ਕੈਂਚੀਆਂ ਦੂਜੇ ਲੋਟ ਦੀਆਂ ਪੈਣ ਲੱਗ ਗਈਆਂ ਹੁਣ ਆਪਾਂ ਨੂੰ, ਅੜੀ ਆਹ ਪਾਸੇ ਨੂੰ ਪਈਆਂ ਨਹੀਂ ਸੀ ਪਹਿਲਾਂ। ਪਹਾੜਾਂ ਦੇ ਵਿੱਚ ਸਫ਼ਰ ਬਹੁਤਾ ਨਹੀਂ ਨਿਬੜਦਾ। ਸਵੇਰ ਦੇ ਚੱਲਿਆਂ ਹਜੇ ਤੱਕ 25 ਕਿਲੋਮੀਟਰ ਆਏ ਹਾਂ, ਕਿਉਂਕਿ ਜਦੋਂ ਚੜ੍ਹਾਈ ਚੜ੍ਹਦੇ ਹਾਂ ਤਾਂ ਉਦੋਂ ਜ਼ੋਰ ਵੀ ਲੱਗਦਾ ਅਤੇ ਉਦੋਂ ਵਾਟ ਬਹੁਤ ਘੱਟ ਨਿਬੜਦੀ ਆ, ਉੰਨੀ ਕੁ ਉਤਰਾਈ ਪੈਂਦੀ ਹੈ ਤਾਂ ਚੜ੍ਹਾਈ ਉਦੋਂ ਵੱਧ ਪੈ ਜਾਂਦੀ ਆ। ਅਤੇ ਹੁਣ ਜੈਮੁੰਗ ਦੇ ਨੇੜੇ ਪਹੁੰਚ ਗਏ ਆਪਾਂ, 5 ਕਿਲੋਮੀਟਰ ਬਾਕੀ ਆ। ਉਮੀਦ ਕਰਦੇ ਹਾਂ ਵੀ ਅੱਜ ਸ਼ਾਮ ਨੂੰ ਤ੍ਰਿਪੁਰਾ ਪਹੁੰਚ ਗਏ। ਦਮਸ਼ੇਰਾ ਤੋਂ ਬਾਰਡਰ ਪੈਣਾ ਇਹਦਾ ਤ੍ਰਿਪੁਰੇ ਦਾ, ਮਿੱਥੇ ਹੋਏ ਮੰਜ਼ਿਲ 'ਤੇ ਹੁਣ ਪਹੁੰਚ ਜਾਈਦਾ। ਗੱਲ ਹੋਰ ਆ ਵੀ ਜਿਹੜਾ ਸਫ਼ਰ ਆ ਨਾ ਉਹ ਦੁਪਹਿਰੋਂ ਬਾਅਦ ਵਾਲਾ ਨਿਬੜਦਾ, ਹੱਥ ਨਹੀਂ ਨਿਬੜਦਾ। ਹੁਣ ਰੋਟੀ ਟੁੱਕ ਦੀ ਝਾਕ ਹੈ ਜੇ ਗਾਂਹ ਜਾ ਕੇ ਮੇਨ ਰੋਡ 'ਤੇ ਮਿਲ ਗਿਆ ਕੋਈ ਢਾਬਾ ਤਾਂ। ਆ ਇਸ ਰਾਹ 'ਤੇ ਇਹੋ ਜਿਹੇ ਦਰਖਤ ਬਹੁਤ ਮਿਲ ਰਹੇ ਆ, ਇਹਨਾਂ ਨੂੰ ਫੁੱਲ ਬੜੇ ਸੋਹਣੇ ਲੱਗੇ ਆ। ਅਤੇ ਫੁੱਲ ਦਾ ਭਾਰਾ ਇੱਕਦਮ ਜੋ ਥੱਲੇ ਡਿੱਗਦਾ ਤਾਂ ਖੜਕਾ ਕਰਦਾ ਇਹੋ ਜਿਹਾ, ਬਹੁਤ ਸੋਹਣੀ ਚੀਜ਼ ਆ। ਇਹਦੇ ਨਾਲ ਦੇ ਰਾਹ ਦੇ ਵਿੱਚ ਹੋਰ ਵੀ ਬਹੁਤ ਆਏ ਆ। ਇੱਥੇ ਬਹੁਤ ਸੋਹਣੇ ਆ ਪਹਾੜ ਹੈ ਅਤੇ ਆ ਸਾਰੇ ਪਹਾੜਾਂ ਦੇ ਉੱਤੇ ਖੇਤੀ ਕੀਤੀ ਜਾਂਦੀ ਆ। ਇਹਨਾਂ ਦੇ ਉੱਤੇ ਪਪੀਤੇ ਦੇ ਰੁੱਖ ਜਾਂ ਹੋਰ ਆ ਬਹੁਤ ਕੁਛ, ਇਹੋ ਜਿਹਾ ਪ੍ਰੋਗਰਾਮ ਹੈ ਜਿਵੇਂ ਉਹ ਪਪੀਤਾ ਸਾਹਮਣੇ, ਅਤੇ ਸੋਹਣਾ ਵਿਊ ਬਣਦਾ ਇਹਨਾਂ ਦਾ। ਉਹ ਸਾਹਮਣੇ ਆਉਂਦਾ ਬਲਦੇਵ ਸੋਹਣੇ ਰਾਹ 'ਤੇ, ਸੜਕਾਂ ਬਹੁਤ ਸੋਹਣੀਆਂ ਯਾਰ, ਇਹ ਯੂਰਪ ਵਾਲਾ ਟੱਚ ਆ ਜਮੀ। ਆ ਦੇ ਜੂਮ ਕਰੇ ਤੋਂ ਫੋਟੋ ਨਾ ਪਾੜ ਜਾਂਦੀ ਥੋੜ੍ਹੀ ਜੀ, ਕਿਆ ਬਾਤ ਹੈ। ਇਹ ਆ ਮਿਜ਼ੋਰਮ ਦੇ ਰੰਗ ਢੰਗ। ਤ੍ਰਿਪੁਰਾ ਵੀ ਸੋਹਣੀ ਸਟੇਟ ਆ, ਉਦੋਂ ਬਾਅਦ ਆਪਾਂ ਮੇਘਾਲਿਆ ਜਾਵਾਂਗੇ ਉਹ ਵੀ, ਅਤੇ ਸਿੱਕਮ ਵੀ, ਨੌਰਥ ਈਸਟ ਸੁੱਖ ਨਾਲ ਸਾਰਾ ਹੀ ਬਹੁਤ ਸੋਹਣਾ ਹੈ। ਆਹ ਸਪਾਰੀ ਦੇ ਦਰਖਤ ਅਸਾਮ 'ਚ ਬਹੁਤ ਦੇਖੇ ਆ ਅਤੇ ਇੱਧਰ ਵੀ ਆ। ਇਹੀ ਸਪਾਰੀ ਆ ਜਿਹੜੀ ਇਹ ਖਾਂਦੇ ਆ, ਲਾਲ ਮੂੰਹ ਜਿਹਾ ਕਰਦੇ ਆ। ਤਾਮਿਲ ਕਹਿੰਦੇ ਆ ਦੇਵ ਇਹਨੂੰ, ਤਾਮਿਲ ਮੰਮੇ ਨੂੰ ਔਂਕੜ ਨਾ। ਨਾਲੇ ਵਿੱਚ ਤੰਬਾਕੂ ਵੀ ਪਾ ਲੈਂਦੇ ਆ, ਕਲੀ ਵੀ ਪਾ ਲੈਂਦੇ ਆ ਸਮਾਨ 'ਚ। ਕੁੱਲ ਮਿਲਾ ਕੇ ਉਹ ਇੱਕ ਫਲ ਆ, ਇੱਕ ਫਰੂਟ ਆ ਉਹ ਇਹਨਾਂ ਦਰਖਤਾਂ 'ਤੇ ਲੱਗਦਾ ਜਿਹੜਾ। ਅਤੇ ਆਹ ਤਾਂ ਦੇਵ ਲਾਏ ਹੋਏ ਆ ਸਾਰੇ, ਹੈ ਨਾ, ਲੱਗੇ ਲੱਗਦੇ ਆ। ਅਤੇ ਜਿਹੜਾ ਵਿੱਚ ਉਹ ਸੰਤਰੀ ਜੀ ਤਾਰ ਲਮਕੀ ਜਾਂਦੀ ਆ ਖੰਭੇ 'ਤੇ, ਇਹ ਜੀਓ ਵਾਲਿਆਂ ਨੇ ਇੱਧਰ ਨੈੱਟਵਰਕ ਵਿਛਾਇਆ ਹੋਇਆ ਸਾਰਾ, ਇਹ ਦੱਸਿਆ ਸੀ ਆਪਾਂ ਨੂੰ ਟਰੱਕ ਵਾਲੇ ਬਾਈ ਨੇ। ਇਹ ਬਾਈ ਪੈਟਰੋਲ ਪੈਟਰੋਲ 'ਤੇ ਆ, ਤਾਂ ਹੀ ਨਹੀਂ ਦਿੱਤੇ ਠੱਪ ਗਿਆ ਕੋਲ ਦੀ। ਆਪਾਂ ਕਾਸਤੇ ਹਾਂ, ਮੁੜਕਾ ਹੈ ਬਾਬਾ ਜੁੜੇ ਯਾਰ, ਉਹਦੇ ਗਿੱਲੇ ਹੋ ਜਾਂਦੇ ਆ। ਗਰਮੀ ਦਾ ਕੰਮ ਹੀ ਹੋ ਗਿਆ ਨਾ, ਇੱਕ ਰੰਗ ਰੁੰਗ ਸੁੱਖ ਨਾਲ ਬੱਗੇ ਆਪਣੇ, ਖਰਦੁੰਗਲਾਂ ਨਾਲ ਤਾਂ ਨੀਵੀਂ ਆ। ਸਾਨੂੰ ਜਿੱਧਰ ਰੋਟੀ ਨਾ ਮਿਲੇ ਸਮਾਰ ਕੇ, ਚੜ੍ਹਾਈ ਲਗਾਤਾਰ ਪਈ ਜਾਵੇ, ਦਮ ਦੁਮ ਵੀ ਨਾ ਮਿਲੇ, ਫਿਰ ਉਹਦੇ ਅਸੀਂ ਕਹਿ ਦਿੰਦੇ ਹੁੰਦੇ ਹਾਂ ਇਹੀ ਟਰੈਵਲਿੰਗ ਹੁੰਦੀ ਆ। ਇਹਦੇ ਢੀਠ ਜਿਹਾ ਸੀ ਨਾ, ਪਰ ਇਹੀ ਟਰੈਵਲਿੰਗ ਆ। ਹੁਣ ਗਾਂਹ ਟਰੱਕਾਂ ਦੇ ਬ੍ਰੇਕ ਸੁਣੀ ਜਾਂਦੇ ਆ ਅਤੇ ਖਾਸੇ ਉੱਚੇ ਸੁਣੀ ਜਾਂਦੇ ਆ। ਇਹਦਾ ਪਤਾ ਲੱਗ ਗਿਆ ਅਸੀਂ ਕਹਾਂਗੇ ਵੀ ਇਹੀ ਟਰੈਵਲਿੰਗ ਆ। ਇਹਦਾ ਮਤਲਬ ਵੀ ਰੋਟੀ ਵੀ ਦੂਰ ਆ ਅਤੇ ਚੜ੍ਹਾਈ ਵੀ ਵਾਹ ਵਾ, ਅਤੇ ਮੇਨ ਰੋਡ 5 ਕਿਲੋਮੀਟਰ ਬਾਕੀ ਆ, ਅਤੇ ਇਹੀ ਟਰੈਵਲਿੰਗ ਆ। ਬਾਂਸ ਆਪਸ ਦੇ ਵਿੱਚ ਰਗੜ ਕੇ ਅੱਗ ਲੱਗ ਜਾਂਦੀ ਜੰਗਲਾਂ ਨੂੰ, ਅਤੇ ਉਹ ਸਾਹਮਣੇ ਪਹਾੜ ਜਿਹੜਾ ਮੱਚਿਆ ਵਾ ਕਿਉਂਕਿ ਇਹਨੂੰ ਬਾਂਸ ਕਰਕੇ ਅੱਗ ਲੱਗੀ ਹੋਈ ਆ, ਸੁੱਕਾ ਬਾਂਸ ਇੱਥੇ ਵਾਹ ਵਾ। ਆਹ ਸਾਰੇ ਮਿੱਤਰ ਪਿਆਰੇ ਆਸਾਮ ਨੂੰ, ਆਸਾਮ ਤੋਂ ਆਪ ਆਸਾਮ ਸੇ ਗੱਡੀ ਰੋਕੀ ਆ, ਕਹਿੰਦੇ ਤੁਹਾਨੂੰ ਦੇਖੀਏ ਵੀ ਕਿੱਥੋਂ ਆਏ ਹੋ, ਕੀ ਹਿਸਾਬ ਕਿਤਾਬ ਆ, ਪੰਜਾਬ ਗਿਆ ਕੋਈ ਤੁਹਾਡੇ ਚੋਂ? ਆਪ ਤਾਂ ਹਿੰਦੀ ਸਮਝਦੇ ਹੋ ਸਭੀ, ਆਸਾਮ ਵਾਲੇ ਤਾਂ ਹਿੰਦੀ ਜਾਣਦੇ ਆ। ਗੱਡੀਆਂ ਆਉਂਦੀਆਂ ਸਾਈਡ 'ਤੇ ਹੋ ਜਾਈਏ, ਤੋ ਫੋਟੋ ਕਰਵਾਉਣੀ ਹੈ, ਫੋਟੋ ਖਿਚਵਾਉਣੀ ਹੈ, ਹਮ ਵੀ ਖਿੱਚੇਂਗੇ ਯਾਰ ਆਪਸੇ ਫੋਟੋ। ਆਸਾਮ ਕਹਾਂ ਸੇ, ਕੌਣ ਸਾ ਡਿਸਟ੍ਰਿਕਟ? ਹੈਲਾਕੰਦੀ, ਹੈਲਾਕੰਦੀ ਤੋਂ ਉੱਪਰ ਰਹਿ ਗਿਆ ਇੱਧਰ। ਠੀਕ ਆ ਠੀਕ ਆ ਠੀਕ ਆ, ਹੈਲਾਕੰਦੀ ਸਮਝ ਗਏ, ਚਲੋ। ਆ ਜੈਮਰਨ ਦਾ ਚੌਂਕ, ਆਪਾਂ ਬਿਲਕੁਲ ਉਸੇ ਜਗ੍ਹਾ 'ਤੇ ਪਹੁੰਚ ਗਏ ਜੈਮਰਨ।
ਇੱਥੋਂ ਇੱਕ ਰੋਡ ਜਾਊਗੀ ਆਪਣੀ ਤ੍ਰਿਪੁਰਾ ਵੱਲ ਨੂੰ ਅਤੇ ਇੱਕ ਜਾਂਦੀ ਆ ਐਜ਼ਲ ਵੱਲ ਨੂੰ। ਕੈਸੇ ਹੋ? ਅਤੇ ਆਹ ਜਿਹੜੇ ਆਪਣੇ ਮਿੱਤਰ ਪਿਆਰੇ ਰਾਹ 'ਚ ਮਿਲੇ ਸੀ, ਇਹ ਵੈਲਕਮ ਕਰ ਰਹੇ ਆਪਣਾ। ਮਿਲੇਗਾ ਕੁਛ ਖਾਣੇ ਕੇ ਲਈ ਜਾਂ ਪਰ? ਥੈਂਕ ਯੂ ਯਾਰ। ਆਹ ਇੱਥੋਂ ਦਾ ਕੋਈ ਲੋਕਲ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਇਹਨਾਂ ਨੇ। ਨਹੀਂ ਖਾਂਦਾ? ਭੁੱਖ ਬਹੁਤ ਲੱਗੀ ਬਾਬਾ, ਖਾ ਲਾ ਕੁਛ, ਗਰਮੀ ਪੈ ਜੂ ਅੰਦਰ। ਕੁਛ ਹੋਰ ਖਾ ਲਾ, ਚਮਚਾ ਤਾਂ ਲਾ ਕੇ ਦੇਖ ਬਰਗਰ। ਜਿਹੜਾ ਇਹਨਾਂ ਨੇ ਸਮਾਨ ਜਿਹਾ ਬਣਾ ਕੇ ਦਿੱਤਾ ਸੀ, ਸਵਾਦ ਬਹੁਤ ਸੀਗਾ। ਮੈਂ ਦੋ ਪਲੇਟਾਂ ਛੱਕ ਗਿਆ ਉਹਦੀਆਂ। ਹਾਊ ਮੱਚ ਮਨੀ? ਹਾਂਜੀ, ਚਾਹ ਹੈਗੀ ਤੇ ਬਾਈ ਓਏ, ਸ਼ੁਕਰ ਹੈ, ਪਰ ਚਾਹ ਦੂਜੀ ਆ ਯਾਰ। ਟੂ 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 ਇੱਥੇ ਆਹ ਵੀਰ ਹੁਣੀ ਆਏ ਆ ਤੁਹਾਨੂੰ ਦੇਖ ਕੇ। ਇਹ ਯੂ ਰੀਡ ਸਟੱਡੀ ਇਨ ਐਲ ਪੀ ਯੂ? ਐਲ ਪੀ ਯੂ ਵਿੱਚ ਯਾਰ? I finished BA. BA in which year? 2018. ਪੜਿਆ ਯਾਰ ਮੁੰਡਾ ਇਹ, ਐਲ ਪੀ ਯੂ ਤਾਂ ਪੜਿਆ ਵਾ। ਮੈਂ ਪੜ ਰਿਹਾ ਹੁਣ, ਮਤਲਬ ਦਿਖਾਉਣਾ ਜੀ ਮੇਰਾ ਆਇਡੈਂਟੀ ਕਾਰਡ ਪਿਆ ਹੋਇਆ ਇਹਦੇ ਵਿੱਚ, ਫੋਟੋਆਂ ਜੀਆਂ 'ਚ ਡਾਊਨਲੋਡ ਕੀਤਾ ਪਿਆ ਸੀ। ਇੱਕ ਆਹ ਹੁੰਦਾ ਜਵਾਨ ਇੱਧਰੋਂ। ਇੱਥੋਂ ਅਗਲਾ ਸਫ਼ਰ ਸ਼ੁਰੂ ਕਰਤਾ ਤ੍ਰਿਪੁਰਾ ਵੱਲ ਦਾ। ਤ੍ਰਿਪੁਰਾ ਦੀ ਹੱਦ ਇੱਥੋਂ 30 ਕਿਲੋਮੀਟਰ ਦੂਰ ਆ, ਅਤੇ ਜਿੰਨੀ ਆਪਾਂ ਸਵੇਰ ਦੀ ਚੜ੍ਹਾਈ ਚੜ੍ਹ ਕੇ ਆਏ ਹਾਂ ਹੁਣ ਉਨੇ ਸੌਖੇ ਰਹਾਂਗੇ। ਕਹਿੰਦੇ ਆ ਵੀ ਨਿਮਾਣ ਵੱਲ ਜਾਣਾ ਆਪਾਂ, ਬਾਕੀ ਅੱਗੇ ਜਾ ਕੇ ਪਤਾ ਲੱਗੂ। ਤੁਸੀਂ ਨਾ ਦੇਵਾ ਬ੍ਰੇਕਾਂ ਵਾਲੀ ਮਸ਼ੀਨ ਬਦਲਾਈ ਹੈ, ਇਹ ਕੰਪਨੀ ਦੀ ਨਹੀਂ, ਉਹਦੀ ਸਮੱਸਿਆ ਤਾਂ ਹੀ ਜਾਂਦਾ ਹੈ। ਬ੍ਰੇਕ ਲੱਗਣੋਂ ਹਟ ਗਏ ਇਹਦੇ ਢਾਲ 'ਤੇ, ਹੁਣ ਲੱਗਣ ਲੱਗ ਗਏ ਦੇ ਪੂਰੇ। ਮੈਂ ਦੱਸਿਆ ਉਹ ਨਟ ਹੀ ਆ, ਤਾਰ ਜਦੋਂ ਤਾਰ ਖੋਲ ਦਿੰਦਾ ਜਮਾਂ ਹੀ ਅੱਬ ਜਾਣੇ ਸੀ। ਉਹਦੇ ਨਟ ਹੁੰਦੇ ਉਹ ਲੈਦਰਾਂ ਵਾਸਤੇ ਹੁੰਦੇ, ਲੈਦਰਾਂ ਨੂੰ ਬੈਲੈਂਸ ਕਰਨ ਵਾਸਤੇ। ਜਦੋਂ ਪੂਰਾ ਬ੍ਰੇਕ ਕੱਸਦੇ ਆ ਨਾ ਹੱਥ ਗੁੱਟ ਦੁਖਣ ਲੱਗ ਜਾਂਦਾ। ਨਹੀਂ ਨਹੀਂ ਸਹੀ ਹੈ ਕੰਮ, ਹੁਣ ਜੇ ਤੂੰ ਤਾਰ ਕਰਦਾ ਉਹਨੇ ਤੇਰਾ ਜਮਾਂ ਹੀ ਅੱਬ ਦੇਣਾ ਸੀ ਕੰਮ। ਚਲੋ ਐਵੇਂ ਤਾਂ ਨਹੀਂ ਟੀਮ ਦੇਵ ਕਰਾਈ ਵਾਲਾ ਬਾਈ, ਤੁਹਾਡੇ ਪਾਰਟਾਂ ਸੀ। ਹਾਂ ਪਾਰਟ ਟੀਮ ਦੇਵ ਕਰਾਈ ਵਾਲਾ ਬਚੀ ਛੱਡ ਜਾਂਦਾ ਨਾ। ਹਾਂ ਚਲੋ ਉੱਠ ਚੱਲ ਗਏ ਕਰੀਏ ਵਾਟਰ ਨੇੜੇ। ਇਹ ਤਾਂ 9 ਕਿਲੋਮੀਟਰ ਤੱਕ ਹੋਰ ਪਿੰਡ ਜਾਣਾ ਦੇਵ, ਅਤੇ ਉੱਤੋਂ 20 ਕਿਲੋਮੀਟਰ ਗਾਂਹ ਜਾ ਕੇ ਤ੍ਰਿਪੁਰਾ ਸ਼ੁਰੂ ਹੋ ਜਾਣਾ। ਹਾਂ ਨਹੀਂ ਲਾਉਂਦੇ, ਮੇਰੀ ਗੱਲ ਸੁਣ, ਕਰੋਨਾ ਉੱਥੇ ਵੀ ਆਪਣਾ ਕਰਨਗੇ, ਨੱਕ ਡੱਕਾ ਫੇਰ ਵੱਜੂ ਅੱਜ, ਉਹ ਕੱਢਣਗੇ ਜਾਣ ਅੱਜ। ਅਤੇ ਬਾਕੀ ਓਕੇ ਏਅਰਪੋਰਟ IPL ਨਹੀਂ ਮੇਰੇ ਖਿਆਲ 'ਚ, ਉਹ ਨਹੀਂ ਬਣਦਾ, ਇਹਦਾ ਪਰਮਿਟ ਐਂਡਰਲਾਈਨ ਪਰਮਿਟ ਦੀ ਲੋੜ ਨਹੀਂ ਪੈਣੀ, ਬਾਕੀ ਜਾ ਕੇ ਪਤਾ ਲੱਗੂ। ਸ਼ੋ ਬ੍ਰੋ ਸ਼ੋ। ਕਈ ਵਾਰ ਉਤਰਾਈ ਤੋਂ ਬਾਅਦ ਇੱਕਦਮ ਇਹੋ ਜਿਹੀ ਤਿੱਖੀ ਚੜ੍ਹਾਈ ਆਉਂਦੀ ਹੈ ਵੀ ਗੇਅਰ ਬਦਲਣ ਦਾ ਟਾਈਮ ਵੀ ਨਹੀਂ ਲੱਗਦਾ, ਅਤੇ ਆ ਹੁਣ ਬਲਦੇਵ ਖੜ ਕੇ ਸਾਈਕਲ ਠੱਲ ਕੇ ਗੇਅਰ ਬਦਲੀ ਜਾਂਦਾ। ਕਿਵੇਂ ਸੈੱਟ ਆ? ਚੱਲ ਠੀਕ ਆ ਬਾਈ, ਕਿਵੇਂ ਆ? ਤ੍ਰਿਪੁਰਾ ਨੂੰ ਜਾਂਦੇ ਰਾਹ ਇਹੋ ਜਿਹੇ ਨੇ, ਸਮੈਂਟਡ ਵੀ ਆ, ਦੂਜੀ ਵੀ ਵਾਲੀ ਆ ਲੋਕਾਂ ਦੀ ਤਾਂ। ਅਸਲ ਜਿਹੜਾ ਵਸੋਂ ਘੱਟ ਹੋਣ ਕਰਕੇ ਦੇਵ ਮਜਰਾਂ ਦੀ ਸੜਕਾਂ ਵਾਲੀਆਂ ਬੇਰੌਣਕੀਆਂ। ਆਹ ਜੰਗਲ ਇੱਥੋਂ ਦਾ, ਅਤੇ ਜਿਹੜੀ ਅਗਲਾ ਪਿੰਡ ਆਉਣਾ ਉਹ ਇੱਥੋਂ ਰਹਿ ਗਿਆ 4 ਕਿਲੋਮੀਟਰ ਦੂਰ, ਉਹਦਾ ਨਾਂ ਵੀ ਜੱਡ 'ਤੇ ਹੀ ਆ ਯਾਰ, ਔਖੇ ਆ ਨਾ। ਮਿਲ ਜਾਏਗਾ ਵੈਸੇ ਚਾਹੇ, ਦੂਰ ਜਾ ਕੇ ਚਾਹ ਮਿਲੂ ਕਹਿੰਦੇ। 10 ਕਿਲੋਮੀਟਰ ਦੂਰ ਆ ਗਏ ਆਪਾਂ ਉਸ ਜਗ੍ਹਾ ਤੋਂ, ਅਤੇ ਇਹ ਜਗ੍ਹਾ ਦਾ ਨਾਮ ਆ ਜਾਲਮ ਦੇ। ਬਾਬਾ ਮੇਰਾ ਸੱਜੇ ਮੁੜਨਾ ਬਾਈ, ਮੈਪ ਚੈੱਕ ਕਰ ਲੈਂਦੇ ਹਾਂ, ਵੈਸੇ ਵੱਡੀ ਉਮੀਦ ਆ ਵੀ ਆਪਾਂ ਸੱਜੇ ਜਾਣਾ। ਇਹ ਜਗ੍ਹਾ ਦਾ ਨਾਮ ਆ ਜਾਲਮ, ਇੱਥੇ ਰੁਕਦੇ ਹਾਂ ਆਪਾਂ, ਚਾਹ ਪੀਂਦੇ ਹਾਂ ਉਹ ਢਾਬੇ 'ਤੇ, ਅਤੇ ਪਿੰਡ ਬਹੁਤ ਸੋਹਣਾ ਹੈ। ਹਾਂ ਉਹੀ ਆ ਜਾਲਮ, ਜਾਲਮ ਅਤੇ ਇਹੀ ਸੜਕ ਆ ਜਿਹੜੀ ਜਿੱਥੇ ਆਪਾਂ ਸਫ਼ਰ ਕਰੀ ਜਾਂਦੇ ਹਾਂ, ਜਿਹੜੀ ਮਿਜ਼ੋਰਮ ਨੂੰ ਤ੍ਰਿਪੁਰਾ ਨਾਲ ਜੋੜਦੀ ਆ। ਇੱਕ ਦੋ ਸੜਕਾਂ ਹੋਰ ਵੀ ਹੈਗੀਆਂ ਪਰ ਉਹ ਛੋਟੀਆਂ ਨੇ, ਮੁੱਖ ਸੜਕ ਇਹੀ ਆ। ਇਹ ਸੜਕ 'ਤੇ ਟ੍ਰੈਫਿਕ ਪਤਾ ਲੱਗ ਗਈ ਕਿ ਤੁਹਾਨੂੰ ਕਿੰਨੀ ਕੁ ਆ, ਅਤੇ ਲਾ ਲਓ ਹਿਸਾਬ ਵੀ ਮਿਜ਼ੋਰਮ ਤਾਂ ਤ੍ਰਿਪੁਰਾ ਨਾਲ ਕਿੰਨਾ ਕੁ ਵਰਤਾ ਹੈਗਾ। ਗੱਲ ਇਹ ਆ ਵੀ ਜਿਹੜਾ ਤ੍ਰਿਪੁਰਾ ਜਾਂ ਮਿਜ਼ੋਰਮ ਆ, ਇਹਨਾਂ ਨੂੰ ਜਿਹੜਾ ਆਉਣ ਜਾਣਾ ਜਾਂ ਇਹਨਾਂ ਇੰਡੀਆ ਨਾਲ ਆਉਣਾ ਜਾਣਾ ਹੁੰਦਾ ਸਾਰੇ ਭਾਰਤ ਨਾਲ, ਤਾਂ ਇਹਨਾਂ ਨੂੰ ਵਾਇਆ ਆਸਾਮ ਜਾਣਾ ਪੈਂਦਾ, ਸਿਲਚਰ ਜਾਣਾ ਪੈਂਦਾ। ਸਿਲਚਰ ਮੁੱਖ ਸ਼ਹਿਰ ਆ ਜਿਹੜਾ
ਮਿਜ਼ੋਰਮ ਨੂੰ ਵੀ ਪੈਂਦਾ, ਆਸਾਮ ਦਾ ਸ਼ਹਿਰ ਆ, ਅਤੇ ਤ੍ਰਿਪੁਰਾ ਨੂੰ ਵੀ ਉਹੀ ਸ਼ਹਿਰ ਪੈਂਦਾ, ਉੱਥੋਂ ਹੀ ਰੇਲ ਫੜਨੀ ਜਾਂ ਹੋਰ ਕੁਛ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਅਤੇ ਇੱਥੋਂ 16 ਕਿਲੋਮੀਟਰ ਰਹਿ ਗਿਆ ਤ੍ਰਿਪੁਰਾ ਦਾ ਬਾਰਡਰ। ਆ ਜੌਲ ਨਿਯਮ ਦਾ ਬਾਜ਼ਾਰ ਅਤੇ ਇੱਕ ਚੌਂਕ, ਇਹ ਦਰਖਤ ਦੋ ਰੰਗਾ ਜਾ, ਪਿੱਪਲ ਜਿਹਾ ਵੀ ਲੱਗਦਾ ਵਿੱਚ ਬੋੜ, ਟੈਪ ਦਾੜੀ ਹੈ ਅਤੇ ਕੁਛ ਹੋਰ ਨਾਲ ਬੇਲਾਂ ਚੜ੍ਹੀਆਂ ਹੋਈਆਂ। ਹੁਣ ਆਪਾਂ ਇੱਥੋਂ ਚੱਲਦੇ ਹਾਂ ਸਿੱਧਾ ਤ੍ਰਿਪੁਰਾ, 16 ਕਿਲੋਮੀਟਰ ਹੱਦ ਹੈ ਇੱਥੋਂ। ਅੱਜ ਦਾ ਸਾਰਾ ਸਫ਼ਰ ਆਪਣਾ ਇਹਨਾਂ ਪਹਾੜਾਂ ਦੇ ਵਿੱਚ ਆ। ਪਹਾੜ ਤਾਂ ਚਲੋ ਰੋਜ਼ ਹੀ ਚੜ੍ਹਦੇ ਹਾਂ, ਸੰਘਣੇ ਜੰਗਲ ਨੇ ਪੂਰੇ ਇਹ, ਆਹ ਦੇਖ ਸਕਦੇ ਹਾਂ ਮਾਹੌਲ। ਅਤੇ ਆਪਣੇ ਇੱਧਰਲੇ ਹੱਥ ਇੱਕ ਦਰਿਆ ਵਗਦਾ ਥੋੜ੍ਹਾ ਜਿਹਾ ਹਟਮਾ ਇੱਥੋਂ, ਲੁੰਗਲੇ ਦਰਿਆ। ਅਤੇ ਜਿਹੜਾ ਲੁੰਗਲੇ ਦਰਿਆ, ਇਹੀ ਤ੍ਰਿਪੁਰਾ, ਬਾਜ਼ ਕਿੰਨੀ ਗੂੰਜਦੀ ਹੈ ਨਾ, ਤ੍ਰਿਪੁਰਾ ਅਤੇ ਮਿਜ਼ੋਰਮ ਦੀ ਹੱਦ ਬਣਾਉਂਦਾ। ਜਿਵੇਂ ਜਿਵੇਂ ਇਹ ਦਰਿਆ ਬਲ ਖਾਂਦਾ, ਉਸੇ ਤਰ੍ਹਾਂ ਇਹਨਾਂ ਦੋਵਾਂ ਸੂਬਿਆਂ ਦੀ ਹੱਦ ਬਗਲੀ ਹੋਈ ਆ। ਅਤੇ ਇੱਥੋਂ ਅਗਲਾ ਪਿੰਡ ਹੈਗਾ, ਨਾਂ ਨਹੀਂ ਆਉਂਦਾ ਯਾਰ, ਉਹ ਸਾਹਮਣੇ ਬੋਰਡ ਤੋਂ ਪੜ੍ਹਦਾ ਉਹ ਲਿਖਿਆ, ਉਹ ਤੇ ਕਿਹੜਾ ਨੀਂਦ ਹੈ। ਚੱਲ ਜਾ ਕੇ ਦੱਸ ਦਾਂਗੇ, ਚੱਲੀਏ ਚੱਲ ਬਈ ਤੁਰ। ਆਹ ਤਾਂ ਜ਼ੁਲਮ ਆ ਕੁਦਰਤ ਜਮੀ ਇੱਥੇ। ਇੱਥੇ ਦੱਸਦੇ ਆ ਵੀ ਜਿਹੜਾ ਇਹ ਸਾਰਾ ਜੰਗਲ ਆ ਸੰਘਣਾ, ਕੁਦਰਤ ਤਾਂ ਚਲੋ ਲਾਉਂਦੀ ਲਾਉਂਦੀ ਆ, ਕੁਦਰਤੀ ਹੁੰਦੇ ਆ ਜੰਗਲ, ਪਰ 1976 ਦੇ ਵਿੱਚ ਵੱਡੇ ਪੱਧਰ 'ਤੇ ਸਰਕਾਰ ਨੇ ਪਲਾਂਟੇਸ਼ਨ ਕੀਤੀ ਸੀ ਇੱਥੇ, ਜੰਗਲਾਂ ਜਿਹੜੇ ਕੋਈ ਥਾਂ ਵਿਰਲੇ ਸੀ ਉੱਥੇ ਰੁੱਖ ਲਾਏ ਸੀ। ਅਤੇ ਸਮੇਂ ਸਮੇਂ 'ਤੇ ਸਰਕਾਰ ਇਹਨਾਂ ਨੂੰ ਹੋਰ ਸੰਘਣਾ ਕਰਦੀ ਰਹਿੰਦੀ ਆ, ਜੇ ਕੋਈ ਪਹਾੜ ਵਿਹਲਾ ਹੁੰਦਾ ਤਾਂ ਉੱਥੇ 4 ਦਰਖਤ ਹੋਰ ਲਾ ਦਿੰਦੇ ਆ। ਅਤੇ ਪਿੱਛੇ ਜੇ ਬੋਰਡ 'ਤੇ ਉੱਤੇ ਲਿਖੀ ਵੀ ਪਈ ਆ ਗੱਲ, ਇਹ ਗੌਰਮੈਂਟ ਪਲਾਂਟੇਸ਼ਨ ਇਹੋ ਜਿਹਾ ਕੁਛ ਕਰਕੇ, ਆ ਪਹਾੜ ਵੱਢ ਕੇ ਸੜਕਾਂ ਬਣਾਈਆਂ ਹੋਈਆਂ ਨੇ। ਇਸ ਸੋਹਣੇ ਸ਼ਾਨਦਾਰ ਪਿੰਡ ਦਾ ਨਾਮ ਆ ਬੁੰਗਥਿਅਮ, ਅਤੇ ਇੱਧਰ ਦੇਵ ਉਲਝਿਆ ਵਾ ਚੈਣ ਦੇ ਚੱਕਰ 'ਚ। ਕਿਵੇਂ ਆ ਬਾਈ, ਬਦਲਿਆ ਜਾ ਰਿਹਾ ਗੇਅਰ? ਜੇ ਚੈਨ ਟ੍ਰੇਲਰ ਨਾਲ ਲੱਗਦੀ ਫਿਰ ਤਾਂ ਬਾਈ ਸਾਰਾ ਆਹ ਖੋਲ੍ਹਣਾ ਪਊ ਆਪਾਂ ਨੂੰ, ਸਮਝ ਗਿਆ ਨਾ, ਜਿਵੇਂ ਮੇਰੇ ਮੈਂ ਕਰਦਾ ਹੁਣ, ਹਾਂ ਬਸ ਉਹੀ ਕਰਨ ਦੀ ਲੋੜ ਹੈ, ਫਿਰ ਸਾਰਾ ਸੰਦਾ ਬੜਾ ਖੋਲ੍ਹ ਕੇ ਕਸਲਾ। ਇਹਨਾਂ ਪਿੰਡਾਂ ਦੇ ਹੁਸਣ ਦੀ ਕੋਈ ਗੱਲ ਹੀ ਨਹੀਂ, ਬਹੁਤ ਸੋਹਣੇ ਪਿੰਡਾਂ ਨੇ ਜੇ ਜੀ। ਦਰਖਤ, ਦਰਖਤਾਂ ਦੀਆਂ ਜੜ੍ਹਾਂ ਨੂੰ ਕੀਤੇ ਹੋਏ ਰੰਗ, ਆਹ ਸਾਹਮਣੇ ਕਿਆ ਬਾਤ ਹੈ। ਅਤੇ ਇੱਧਰ ਬਹੁਤ ਸੋਹਣਾ ਖੇਡ ਦਾ ਮੈਦਾਨ, ਅਤੇ ਖੇਡਦੇ ਹੋਏ ਨਿਆਣੇ, ਅਤੇ ਉਹ ਸਕੂਲ, ਫੁੱਟਬਾਲ ਚੱਲਦੀ ਆ। ਜਿਵੇਂ ਮਿਜ਼ੋਰਮ ਦੇ ਵਿੱਚ ਐਂ ਫੁੱਟਬਾਲ ਖੇਡਦੇ ਖਿਡਾਰੀ ਟੱਕਰਦੇ ਆਮ ਹੀ, ਉਸੇ ਤਰ੍ਹਾਂ ਜਦੋਂ ਪੰਜਾਬ ਦੇ ਆਪਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਲਤਾਲਾ ਹੋ ਗਿਆ, ਦੂਜਾ ਆਪਣਾ ਕੀ ਨਾਂ ਰਹਿੰਦੇ ਆ, ਕਿਲ੍ਹਾ ਰਾਏਪੁਰ ਜਾਂ ਹੋਰ ਲੁਧਿਆਣੇ ਜ਼ਿਲ੍ਹੇ ਦੇ ਬਹੁਤੇ ਪਿੰਡਾਂ ਦੇ ਵਿੱਚ ਇਹੋ ਜਿਹਾ ਮਾਹੌਲ ਦੇਖਿਆ। ਸਾਡੇ ਵਾਲੇ ਪਾਸੇ ਥੋੜ੍ਹਾ ਜਿਹਾ ਘੱਟ ਆ, ਬਠਿੰਡੇ ਮਾਨਸੇ ਵਾਲੇ ਪਾਸੇ ਹੈਗੇ ਨੇ, ਪਰ ਇਹੋ ਜਿਹੇ ਖੇਡ ਮੈਦਾਨਾਂ 'ਚ ਇੰਨੇ ਇੰਨੇ ਮੁੰਡੇ ਵੀ 100-100 ਜਣਾ ਖੇਡ ਰਿਹਾ ਹੋਵੇ, ਉਹ ਬਹੁਤ ਵਿਰਲਾ ਹੁੰਦਾ। ਖਾਸ ਕਰਕੇ ਲੁਧਿਆਣੇ ਦੇ ਪਿੰਡਾਂ 'ਚ ਦੇਖਿਆ ਵੀ ਆਥਣੇ ਗਰਾਊਂਡਾਂ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੁੰਦੀਆਂ, ਫੁੱਟਬਾਲ ਚੱਲ ਰਹੀ ਹੈ ਵੱਡੇ ਪੱਧਰ 'ਤੇ ਜਵਾਨਾਂ ਦੀ। ਇੱਥੋਂ 10-11 ਕਿਲੋਮੀਟਰ ਦੂਰ ਆ ਦਰਸ਼ੇਰਾ, ਅਤੇ ਦਰਸ਼ੇਰੇ ਦੇ ਨਾਲ ਹੀ ਪੈ ਜਾਣਾ ਆਪਾਂ ਨੂੰ ਮਿਜ਼ੋਰਮ ਦਾ ਬਾਰਡਰ, ਅਤੇ ਹੁਣ ਵਾਹਵਾ ਢਾਲੇ ਪੈ ਗਿਆ, ਉਮੀਦ ਆ ਵੀ ਅਸੀਂ ਅੱਜ ਤ੍ਰਿਪੁਰਾ ਦੇ ਵਿੱਚ ਵੜੀਏ। ਇਸ ਨਿੱਕੇ ਜਿਹੇ ਪਿੰਡ ਦਾ ਨਾਮ ਆ ਲੁਮਾਵੀ, ਆਹ ਲਿਖਿਆ ਵਾ ਲੁਮਾਵੀ। ਅਤੇ ਬਸ ਹੁਣ ਆਪਾਂ ਦਮਚੇਰਾ ਵੀ ਇੱਥੋਂ ਨੇੜੇ ਹੀ ਆ, ਬਸ ਕਿੰਨਾ ਕੁ ਰਹਿ ਗਿਆ ਹੁਣ ਦੇ, 5-6 ਰਹਿ ਗਿਆ, ਉਹ 4 ਰਹਿ ਗਿਆ ਬਾਈ, ਸ਼ਾਇਦ ਹੋ ਸਕਦਾ ਅਗਲਾ ਦਮਚੇਰਾ ਹੀ ਹੋਊਗਾ ਉਸ ਤੋਂ ਬਾਅਦ, ਹਾਂ ਨਿਬੇੜਤਾ ਕੰਮ ਆਪਾਂ। ਇਸ ਇਲਾਕੇ 'ਚ ਕੋਈ ਪੰਪ ਨਹੀਂ ਕਿਤੇ, ਅਤੇ ਬੋਤਲਾਂ ਨਾਲ ਪਾਣੀ ਵਗਦਾ, ਨੋ ਕੋਲਡ, ਸਿੰਪਲ ਬੋਟਲ। ਇਹ ਤਾਂ ਭਾਈ ਹੁਣੇ ਜ਼ੁਕਾਮ ਲੱਗ ਜੂ, ਛਿੱਕਾਂ ਮਾਰਦੇ ਜਾਵਾਂਗੇ ਅਸੀਂ। 1 ਲੀਟਰ ਬੋਟਲ ਉਹ ਵਾਲੀ, ਉਹ ਭਾਈ ਉਹ ਜਿਹੜੀ ਬਈ ਆ ਉਹ ਕੀ ਨਾਂ ਲੈਂਦੇ ਆ, A2Z 1 ਲੀਟਰ, ਉਹ ਕੋਲਡ ਨਹੀਂ ਪੀਣੀ, ਇਹੋ ਜਿਹੇ ਮੌਕੇ 'ਤੇ ਸ਼ਬਦ ਮੁੱਕ ਜਾਂਦੇ ਆ। ਆਹ ਹੈਗਾ ਜਗ੍ਹਾ ਦਾ ਨਾਮ ਆ ਲੁਮਾਵੀ, ਹਾਂ ਬਾਈ ਬਚੀ ਲੈਣਾ ਬਚੀ ਲੈਣਾ, ਇਹ 2 ਲੈਣੀ ਮੇਰੇ ਵਾਸਤੇ ਵੀ ਲੈਣੀ, ਹਿੰਡ ਤਾਂ ਤੁਹਾਡੀ ਨਾ ਜਵਾਕੋ। ਥੈਂਕ ਯੂ। 4:45 ਦਾ ਸਮਾਂ ਹੋ ਗਿਆ, ਅਤੇ ਉਹ ਸਾਹਮਣੇ ਲਿਖਿਆ ਹੋਇਆ ਟੂਰਿਸਟ ਲੌਜ, ਅਤੇ ਥਾਂ ਇੰਨੀ ਕੁ ਸੋਹਣੀ ਆ ਵੀ ਸਾਡਾ ਜੀ ਕਰਿਆ ਵੀ ਇੱਥੇ ਰਹਿ ਕੇ ਰਹੀਏ।
ਹੁਣ ਪਤਾ ਲੈਂਦੇ ਹਾਂ ਜੇ ਇਹਨਾਂ ਨੇ ਰਹਿਣ ਦੇ ਤਾ ਤਾਂ ਫਿਰ ਇੱਥੇ ਰਹਾਂਗੇ ਅੱਜ ਅਤੇ ਬਾਰਡਰ ਇੱਥੋਂ ਬਸ ਤ੍ਰਿਪੁਰਾ ਦਾ 1-2 ਕਿਲੋਮੀਟਰ ਦੀ ਵਾਟ 'ਤੇ ਰਹਿ ਗਿਆ ਹੁਣ ਉਹ ਸੂਰਜ ਢਲ ਰਿਹਾ ਇੱਧਰ ਹੁਣ ਜਾ ਕੇ ਪੁੱਛਦੇ ਹਾਂ ਅਤੇ ਜੇ ਇਹਨਾਂ ਨੇ ਜਵਾਬ ਦਿੱਤਾ ਫਿਰ ਤ੍ਰਿਪੁਰਾ ਨੂੰ ਚਲੇ ਚੱਲਾਂਗੇ ਇਹ ਜਗ੍ਹਾ ਦਾ ਨਾਮ ਆ ਕਾਹੁਨਮ ਅਤੇ ਬਹੁਤ ਸੋਹਣੀ ਜਗ੍ਹਾ ਯਾਰ ਇਹ ਜੀ ਲੱਗਦਾ ਇਹਨੂੰ ਦੇਖ ਕੇ ਰੁਕ ਕੇ ਅਸੀਂ ਵੀ ਇੱਥੇ ਰਹਿ ਗਏ ਅੱਜ ਅਤੇ ਜਿਹੜਾ ਜੰਗਲ ਆ ਸਾਰਾ ਇਹ ਜੰਗਲੀ ਜੰਗਲ ਆ ਜਿਹੜਾ ਇਹ ਕਾਹਨਮ ਇਹ ਡਿਵੀਜ਼ਨ ਬਾਈ ਦੀ ਹੈ ਜੰਗਲ ਅਤੇ ਇੱਥੇ ਬਾਈ ਨੇ ਉਹ ਜਿਹੜਾ ਸਾਹਮਣੇ ਨੀਲੇ ਰੰਗ ਦਾ ਬਣਿਆ ਹੋਇਆ ਉੱਥੇ ਕਹਿਤਾ ਵੀ ਭਾਈ ਤੁਸੀਂ ਆਪਦਾ ਰਹੋ ਕਮਰਾ ਦੇ ਤਾ ਅਤੇ ਰੈਂਟ ਰੁੰਟ ਵੀ ਬਾਤੀ ਆ ਅਤੇ ਇੱਧਰ ਪੰਜਾਬ ਦੀ ਜਵਾਨੀ ਕਹਿੰਦੇ ਨਹੀਂ ਨਹੀਂ ਵੀਰੇ ਡੰਡ ਤਾਂ ਲਾਓ ਤੁਸੀਂ ਤੂੰ ਐਂ ਕਰ ਨਾ ਤੂੰ ਬਸ ਡੰਡ ਡੁੰਡ ਲਾ ਤਕੜਾ ਹੋ ਫਿਰ ਤੈਨੂੰ ਆਹ ਖਮਾਵਾਂਗੇ ਜਿਹੜਾ ਰੱਸੀ ਨਾਲ ਬੰਨਿਆ ਪਿਆ ਹੈਲੋ ਡਿਨਰ ਹੈਲੋ ਡਿਨਰ ਹਾਊ ਆਰ ਯੂ ਨਹੀਂ ਨਹੀਂ ਜੀ ਹੱਥਿਆਂ ਦੇ ਖਿਲਾਫ ਹਾਂ ਅਸੀਂ ਆਹ ਕਮਰਾ ਦਿੱਤਾ ਇਹਨਾਂ ਨੇ ਕਿਰਾਇਆ ਕਿੰਨਾ ਤੇ ਬਾਈ 500 ਰੁਪਈਆ ਨਹੀਂ ਹੋਰ 800 ਦਿੱਤਾ ਬਹੁਤ ਸੋਹਣਾ ਯਾਰ ਕਮਰਾ ਵੀ ਅਤੇ ਵੱਡੀ ਗੱਲ ਆ ਵੀ ਖੁੱਲ੍ਹਦਾ ਕਿੱਧਰ ਨੂੰ ਆ ਜੰਗਲ ਵੱਲ ਨੂੰ ਇਹ ਸਰਕਾਰੀ ਲੌਜ ਬਣੇ ਹੋਏ ਨੇ ਅਤੇ ਕਈ ਥਾਈਂ ਬਣੇ ਹੋਏ ਕੱਲ੍ਹ ਵੀ ਆਪਾਂ ਸਰਕਾਰੀ ਲੌਜ 'ਚ ਹੀ ਰਹੇ ਹਾਂ ਬੈਰ ਵੀ ਅਤੇ ਜਿਹੜੀਆਂ ਆਹ ਹਸਪਤਾਲ 'ਚ ਜਿਵੇਂ ਬੋਤਲ ਲਾਉਣ ਵਾਲਾ ਹੁੰਦਾ ਸਿਸਟਮ ਉਵੇਂ ਲਾਇਆ ਵਾ ਅਸਲ ਦੇ ਵਿੱਚ ਮੱਛਰਦਾਨੀਆਂ ਲਾਉਣ ਵਾਸਤੇ ਲਾਇਆ ਵਾ ਆਹ ਪੂਰਾ ਝਾਕਾ ਕਮਰੇ ਦਾ ਜਿਹੜੇ ਟੂਰਿਸਟ ਲੌਜ ਦੇ ਵਿੱਚ ਆਪਾਂ ਹੁਣ ਰੁਕੇ ਹਾਂ ਇਹਦੇ ਬਾਰੇ ਪਤਾ ਕੋਈ ਨਹੀਂ ਸੀ ਨਾ ਹੀ ਗੂਗਲ ਮੈਪ 'ਤੇ ਦੇਖਿਆ ਸੀ ਇਹ ਤਾਂ ਰਾਹ ਜਾਂਦੇ ਕੁਦਰਤੀ ਟੱਕਰ ਗਿਆ ਅਸੀਂ ਤਾਂ ਜਾਂਦੇ ਸੀ ਅੱਜ ਉੱਥੇ 1 ਕਿਲੋਮੀਟਰ ਬਾਰਡਰ ਰਹਿ ਗਿਆ ਦਰਸ਼ੀ ਰਾਏ ਤੋਂ ਤ੍ਰਿਪੁਰਾ ਦੇ ਵਿੱਚ 1 ਕਿਲੋਮੀਟਰ ਦਾ ਪੈਂਡਾ ਕੱਢ ਕੇ ਸਵੇਰੇ ਆਪਾਂ ਤ੍ਰਿਪੁਰਾ ਵੜ ਜਾਂਗੇ ਅਤੇ ਇਹ ਥਾਂ ਬੜੀ ਸੋਹਣੀ ਆ ਬਹੁਤ ਸੋਹਣੀ ਜਗ੍ਹਾ ਲੱਗੀ ਫਿਰ ਰੁਕੀ ਗਏ ਇੱਥੇ ਅੱਜ ਕਿਉਂਕਿ ਇੱਥੋਂ ਫਿਰ ਪੌਣੇ 5 ਹੋ ਗਏ ਸੀ ਹਨੇਰਾ ਤੁਹਾਨੂੰ ਪਤਾ ਇੱਥੇ ਸੁਨੇਹਾ ਹੋ ਜਾਂਦਾ ਅਤੇ ਮਿਲਦੇ ਹਾਂ ਫਿਰ ਆਪਾਂ ਕੱਲ੍ਹ ਨੂੰ ਬਾਈ ਨਵੇਂ ਸਟੇਟ ਦੇ ਵਿੱਚ ਅਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਸਾਰਾ ਕੁਛ ਕਰਦੇ ਰਹੋ ਬਾਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨਾਲ ਕਮੈਂਟ ਦੇ ਵਿੱਚ ਪਿੰਨ ਕੀਤਾ ਹੋਇਆ ਦੇਵ ਕਰਾਈ ਵਾਲਾ ਉਹ 'ਤੇ ਜਾ ਕੇ ਤੁਸੀਂ ਦੇਵ ਕਰਾਈ ਵਾਲਾ ਵੀ ਨਾਲ ਫੋਲੋ ਕਰ ਲਿਓ ਅਤੇ ਸਾਡੇ ਦੋਹੇ ਵਲੋਗਾਂ ਦੇ ਉੱਤੇ ਵੀਡੀਓ ਦੇਖਦੇ ਰਹੋ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।